एक दफा नाले बाणी पढ़ता है, नाले वगदे पानी ते बैठा कंडे ते इशनान करता है, इशनान कर रहा है। उथे सरहंद दा एक नवाब घोड़े ते सवार होया है, नाल उहदे 15-20 सिपाही ने, ते ओ जा रहा सी पटियाले रियासत विच। ते बड़ा हंकारी सी, एक थां तों दूजे पिंड तक उहदे कोल इक समान सी, पंड बन्नी होई, ओ किसे गरीब नूं लभणा ते उहनूं चुका देणी उहदे सिर ते, छड के आ अगले पिंड तक, अगले पिंड तों फिर अगले पिंड तक। ਉਹ ਜਦੋਂ ਇਹਦੇ ਕੋਲੋਂ ਲੰਘਿਆ, ਇਹਨੇ ਵੇਖਿਆ, ਸਲਾਮ ਨਹੀਂ ਕੀਤੀ, ਝੁਕਿਆ ਨਹੀਂ, ਉਵੇਂ ਇਸ਼ਨਾਨ ਕਰ ਰਿਹਾ ਆਪਣੀ ਮਸਤੀ ਚ, ਮੌਜ ਵਿੱਚ। ਉਹ ਕਹਿੰਦਾ ਰੁਕ ਜਾਓ ਬਾਈ, ਰੁਕ ਗਏ, ਬੁਲਾਇਆ, ਨੇੜੇ ਆ ਗਏ। ਭਾਈ ਜੈ ਸਿੰਘ ਜੀ ਆਏ ਨੇੜੇ, ਕਹਿੰਦੇ ਕੀ ਗੱਲ ਬਈ, ਮੈਂ ਕੋਲੋਂ ਦੀ ਲੰਘਿਆ ਤੇ ਤੂੰ ਸਿਰ ਨਹੀਂ ਝੁਕਾਇਆ, ਤੂੰ ਸਿਜਦਾ ਨਹੀਂ ਕੀਤਾ। ਉਸ ਵੇਲੇ ਕਹਿਣ ਲੱਗੇ, ਜੀ ਮੈਂ ਆਪਣੇ ਆਨੰਦ ਵਿੱਚ ਇਸ਼ਨਾਨ ਕਰਦਾ ਸੀ ਤਾਂ ਨਹੀਂ ਕੀਤਾ, ਧਿਆਨ ਨਹੀਂ ਹੋਇਆ। ਅੱਛਾ ਫਿਰ ਹੁਣ ਕਰਦੇ ਸਲਾਮ, ਝੁਕਾ ਸਿਰ। ਉਸ ਵੇਲੇ ਕਹਿਣ ਲੱਗਾ, ਜੀ ਸਿੱਖ ਦਾ ਸਿਰ ਕੇਵਲ ਆਪਣੇ ਗੁਰੂ ਅੱਗੇ ਹੀ ਝੁਕਦਾ, ਹੋਰ ਨਹੀਂ ਕਿਸੇ ਅੱਗੇ। ਇਹ ਸਿਰ ਸਤਿਗੁਰੂ ਦੇ ਚਰਨਾਂ ਵਿੱਚ ਝੁਕਦਾ, ਇਹਦੇ ਵਿੱਚ 5 ਚੂਲੇ ਅੰਮ੍ਰਿਤ ਦੇ ਪਏ ਨੇ, ਅੰਮ੍ਰਿਤ ਬਾਣੀ ਤੋਂ ਤਿਆਰ ਹੁੰਦਾ ਹੈ। ਤੇ ਜੇ ਸਿਰ ਝੁਕਾਵਾਂਗਾ, ਅੰਮ੍ਰਿਤ ਦੀ ਬੇਅਦਬੀ ਹੈ, ਅੰਮ੍ਰਿਤ ਦੀ ਬੇਅਦਬੀ, ਬਾਣੀ ਦੀ ਬੇਅਦਬੀ, ਗੁਰੂ ਦੀ ਬੇਅਦਬੀ ਹੈ। ਇਹ ਮੈਂ ਸਿਰ ਨਹੀਂ ਝੁਕਾਉਣਾ, ਨਾ ਹੀ ਅੱਜ ਤੱਕ ਝੁਕਿਆ ਆਪਣੇ ਸਤਿਗੁਰੂ ਤੋਂ ਬਿਨਾਂ ਕਿਸੇ ਅੱਗੇ। ਬਸ ਇੰਨੀ ਗੱਲ ਸੁਣ ਕੇ ਉਹਨੂੰ ਅੱਗ ਲੱਗ ਗਈ, ਕਹਿਣ ਲੱਗਾ ਸਿਰ ਤੇ ਤੈਨੂੰ ਝੁਕਾਉਣਾ ਹੀ ਪੈਣਾ ਹੈ। ਭਾਈ ਜੈ ਸਿੰਘ ਕਹਿਣ ਲੱਗਾ, ਜੋ ਮਰਜ਼ੀ ਹੋ ਜਾ, ਮੈਂ ਆਪਣਾ ਸਿਰ ਨਹੀਂ ਝੁਕਾਉਂਦਾ, ਜਾਂ ਤੇ ਸਿਰ ਝੁਕਾ ਜਾਂ ਫਿਰ ਅਸਮਾਨ ਦੀ ਪੰਡ ਪਈ ਹੈ ਚੁੱਕ, ਪਟਿਆਲੇ ਤੱਕ ਛੱਡ ਕੇ ਆ ਸਜਾ, ਪਟਿਆਲੇ ਤੋਂ ਫਿਰ ਮੈਂ ਜਦੋਂ ਵਾਪਸ ਜਾਣਾ ਸਰਹੰਦ, ਤੂੰ ਹੀ ਚੁੱਕ ਕੇ ਲੈ ਕੇ ਜਾਏ। ਭਾਈ ਜੈ ਸਿੰਘ ਕਹਿੰਦਾ, ਇਹ ਗੱਲ ਮੰਨ ਲੈਂਦੇ ਤੁਹਾਡੀ, ਜਦੋਂ ਗੁਰਮੁਖੋ ਪੰਡ ਲੱਗਿਆ ਨਾ ਇੱਦਾਂ ਸਿਰ ਤੇ ਚੁੱਕਣ, ਤੇ ਪੰਡ ਚੁੱਕਦੇ ਚੁੱਕਦੇ ਨੇ ਪੁੱਛ ਲਿਆ ਸਿਪਾਹੀਆਂ ਨੂੰ, ਉਹ ਭਾਈ ਇਹ ਤੇ ਦੱਸੋ ਇਹਦੇ ਵਿੱਚ ਹੈ ਕੀ। ਕਹਿੰਦੇ ਤੂੰ ਕੀ ਲੈਣਾ ਵੀ ਇਹਦੇ ਵਿੱਚ ਕੀ ਹੈ, ਤੂੰ ਪੰਡ ਚੁੱਕ। ਕਹਿੰਦੇ ਨਹੀਂ ਪਤਾ ਤੇ ਲੱਗੇ ਵੀ ਇਹਦੇ ਵਿੱਚ ਹੈ ਕੀ। ਕਹਿੰਦੇ ਇਹਦੇ ਵਿੱਚ ਨਵਾਬ ਸਾਹਿਬ ਦਾ ਹੁੱਕਾ ਹੈ, ਤੰਬਾਕੂ, ਜਿਹੜੇ ਹੁੱਕੇ ਪੀਂਦੇ ਹੁੰਦੇ ਸੀ ਪਹਿਲੇ ਸਮਿਆਂ 'ਚ, ਹੁੱਕਾ ਹੈ ਨਵਾਬ ਸਾਹਿਬ ਦਾ। ਇਹਨੇ ਉੱਥੇ ਹੀ ਹੱਥ 'ਚ ਪੰਡ ਸਿਰ ਤੇ ਰੱਖਣੀ ਹੋਈ ਸੀ, ਥੱਲੇ ਹੀ ਰੱਖਤੀ, ਕਹਿੰਦਾ ਮੈਂ ਨਹੀਂ ਚੁੱਕਣੀ। ਕਹਿੰਦੇ ਕਿਉਂ? ਕਹਿੰਦੇ ਅੰਮ੍ਰਿਤ ਦੇ 5 ਚੂਲੇ ਪਏ ਨੇ ਕੇਸਾਂ ਵਿੱਚ, ਮੈਂ ਹੁੱਕਾ ਸਿਰ ਤੇ ਰੱਖ ਲਾਂ? ਇਹ ਨਹੀਂ ਹੋ ਸਕਦਾ, ਸਾਡੇ ਧਰਮ ਵਿੱਚ ਇਹਨੂੰ ਜਗਤ ਜੂਠ ਆਖਿਆ, ਜਗਤ ਜੂਠ ਬਹੁਤ ਮਾੜੀ ਚੀਜ਼ ਹੈ। ਮੈਂ ਕੱਲ ਵੀ ਇਹ ਬੇਨਤੀ ਵਿਸਥਾਰ ਨਾਲ ਕੀਤੀ ਸੀ ਕਿ ਜੇ 5 ਰਹਿਤਾਂ ਬਣਾਈਆਂ ਨੇ, ਬੱਜਰ ਕੁਰਹਿਤਾਂ ਨੇ 4, ਤੇ ਇਹਦਾ ਮਤਲਬ ਹੈ ਕੋਈ ਐਵੇਂ ਹੀ ਨਹੀਂ ਬਣਾਈਆਂ। ਤੰਬਾਕੂ ਤੋਂ ਕੈਂਸਰ ਪੈਦਾ ਹੁੰਦਾ ਹੈ, ਤੇ ਕੰਪਨੀਆਂ ਵੀ ਕਹਿੰਦੀਆਂ ਨੇ ਕਰੋੜਾਂ ਰੁਪਇਆ ਜਿਨ੍ਹਾਂ ਨੇ ਕਮਾਉਣਾ ਹੁੰਦਾ ਉਹ ਵੀ ਕਹਿੰਦੇ ਨੇ ਕੈਂਸਰ ਪੈਦਾ ਹੁੰਦਾ। ਤੇ ਤੰਬਾਕੂ ਨੂੰ ਇੰਨਾ ਮਾੜਾ ਮੰਨਿਆ ਹੈ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜਾ ਰਹੇ ਨੇ ਹੰਡਿਆਏ ਦੇ ਕੋਲ, ਤੇ ਗੁਰੂ ਸਾਹਿਬ ਦਾ ਘੋੜਾ ਅੜੀ ਕਰਕੇ ਖਲੋ ਗਿਆ। ਮਰਦ ਨੇ ਘੋੜੇ ਨੂੰ ਬੜਾ ਝਿੜਕਿਆ, ਬੜੀ ਕੋਸ਼ਿਸ਼ ਕੀਤੀ, ਅਗਾਈ ਨਾ ਤੁਰੇ। ਸਿੱਖਾਂ ਨੂੰ ਭੇਜਿਆ, ਕਹਿੰਦੇ ਵੇਖੋ ਖਾਂ ਭਲਾ ਅੱਗੇ ਕੁਝ ਹੈ ਤੇ ਨਹੀਂ, ਘੋੜਾ ਨਹੀਂ ਤੁਰਦਾ। ਉਹ ਗਏ ਸਿੱਖ, ਜਾ ਕੇ ਵੇਖ ਕੇ ਆਏ, ਕਹਿੰਦੇ ਮਹਾਰਾਜ ਅੱਗੇ ਨਾ ਤੰਬਾਕੂ ਦਾ ਖੇਤ ਹੈ, ਪਹਿਲਾਂ ਤੰਬਾਕੂ ਆਮ ਹੀ ਬੀਜਿਆ ਜਾਂਦਾ ਸੀ। ਕਹਿੰਦੇ ਜੀ ਅੱਗੇ ਤੰਬਾਕੂ ਦਾ ਖੇਤ ਹੈ। ਸੱਚੇ ਪਾਤਸ਼ਾਹ ਆਖਣ ਲੱਗੇ, ਇਹਨੂੰ ਗਿਆਨ ਹੋ ਗਿਆ ਸਾਡੇ ਘੋੜੇ ਨੂੰ, ਧਿਆਨ ਦੇਣਾ, ਸਾਡੇ ਘੋੜੇ ਨੂੰ ਗਿਆਨ ਹੋ ਗਿਆ ਹੈ ਕਿ ਜੇ ਮੈਂ ਤੰਬਾਕੂ ਵਾਲੇ ਖੇਤ ਵਿੱਚੋਂ ਲੰਘ ਗਿਆ ਨਾ, ਮੇਰੀ ਇੰਨੇ ਚਿਰ ਦੀ ਕੀਤੀ ਸੇਵਾ ਬੇਅਰਥ ਚੱਲੀ ਜਾਏਗੀ।
इनू पता है जानवर है भावे, पर इस घोड़े नू ज्ञान हो गया इस गल का। तंबाकू वाले खेत विचों लंघ गया, मेरी सेवा बेअर्थ चली जाएगी। महाराज आखन लगे एवें ही घोड़े नू मारिया गया, इनू पता है। हुण वेखो गुरु साहब का घोड़ा तंबाकू वाले खेत चो नहीं लंघदा, जिन्हां ढिड्डां च खेतां दे खेत चले गए ने उन्हां दा किवें की बनेगा, की महाराज प्रवान कर लेंगे उन्हां, की उन्हां दे रमाले प्रवान हुंदे होणगे। बई छड्डो खेड़ा इन्हां चीजां दा, कई दवान च आउण लग्गिया ना ट्राली तों उतर के घा च लुकाउणगे, कुड़ियां भी जांदे होए फिर चक लेंगे। मर दी हजूरी च क्यों लैके जाणा तंबाकू, उह पुड़ियां घा च रख के आउणगे, इट्टां दीआं विरलां च लुकोए आउणगे भी जांदे चुक लेंगे। नहीं ये नहीं, इन छड़ दे उहदा खेड़ा जगत झूठ है। गुरु साहब ने बजर कुरैत मन्नी है, जिहड़ा तंबाकू का सेवन कर ले वह बजर कुरैतिया बन जांदा। ते बड़े ने खाण वाले दी आदत छड्डो, गुरु साहब ने सानू रोकिया इस गल तों। ते गुरमुखो गुरु साहब दे घोड़े नूं भी इन्ना ज्ञान सी, वेखो साडे गुरु नाल जुड़ के सेवा करके पशुआं नूं भी इन्ना ज्ञान हो गया। गुरु गोबिंद सिंह नूं महाराज ने पुछिया राह दसो, उन्होंने जान के गलत रस्ते पाता, भट्ठे वाले पासे पाता, कहिंदे इधर नूं लंघ जाओ, अगे भट्ठा सी आनंदपुर साहब कोल जांदे हो। जदों जदों महाराज ने आख्या कि भट्ठा है नीलिया चल, फिर उत्तों दी हुई चल, भट्ठे तो लंघ गए, भट्ठा ठंडा हो गया, भट्ठा साहब बन गया। जिथे घोड़े ने अड़ी की सी अगे नहीं सी तुरिया, हंडियाए दे कोल उत्थे गुरुद्वारा अड़ी सर साहब, उत्थे महाराज दे घोड़े ने अड़ी की सी, अड़ी सर साहब गुरुद्वारा। निम महाराज दे चरणा नाल जे जुड़दी है निम साहब बन गई, ताली जुड़ गई ताली साहब बन गई। भावे 50,000 का सूट पा लो, कोट पा लो, कोट साहब नहीं कहिंदा कोई, गिठ डेढ़ गिठ का कपड़ा है, 20-30-50 रुपए 100 का, जदों गुरु ग्रंथ साहब दे नाल लग जांदा पलक साहब बन जांदा, रमाला साहब। वड्डे वड्डे बैडां ते सौंदे हो, कौन बैड साहब कहेगा, भावे तू 50 लाख का ले आ, ये मंजी साहब है। इत्थे जुड़ के सत्कार हो गया उस कपड़े का, ट्रालियां लखां ही जा रही ने जिदे च नगर कीर्तन च गुरु साहब जी का प्रकाश कर दे, ट्राली नूं भी मत्थे टिकदे ने, वो लोहे का भी सत्कार हो जाता। जुड़ो ते सत्कार शरीर का भी होएगा, शरीर बड़े ने पंजां तत्तां दे, पर जिदे अंदर प्रकाश बाणी का हो गया वह शरीर भी पूजन योग हो जाता, उहदा भी सत्कार होएगा। यह सुभाविक गल है, कुदरती है, होएगा जरूर जे अंदर बाणी बस जाए, बाणी का प्रकाश हिरदे च हो जाए, पूजन योग वो शरीर हो जाता। सो गुरमुखो सच्चे पातशाह दी बख्शिश सी भाई जय सिंह उत्ते, आखन लगा मैं सिर ते तंबाकू नहीं रखना, साडे गुरु साहब का हुक्म है, वह थले रख दी पंड मैं नहीं चुकनी। नवाब आखन लगा तेनू मेरा हुक्म है, तेनू मनना पएगा। कहन लगा तू की चीज है नवाब, किथे मेरे सतगुरु, मेरे गुरु का हुक्म मेरे वास्ते वड्डा है। इत्थे कई कहणगे की करिए जी, फिर कुड़म रुसदा सी, फिर देनी पई शराब, व्याह विच वरताउणा पिया, रुस जाणा सी उहने। अमृतधारी वड्डे वड्डे डोल दे वेखे ने, पर प्यारिओ जदों जमां दीआं मारां पैणीआं ने उत्थे कुड़म नहीं आउणा, जाणा सानू पैणा है, लेखा साडे नाल होणा है। बहु परपंच कर पर धन लियावै, सुतदारा पहयान लुटावै, मन मेरे भूले कपट न कीजै, अंत नवेरा तेरे जी पहली। साहब ते तेरे नाल होना है, रिश्तेदार प्यारे हो गए गुरु नाल, कुड़म प्यारे हो गए, रुस जाणगे। कई कहणगे पैसे लै लो बाहर ही पी लियो, अंदर ना बड़े हो साडे, वो गल ते उत्थे ही है, तो डंगर वाले हवेली च भा के प्या दे, गल तो उत्थे ही है, क्यों पड़दे पौना है लुकाउण दी, फिर की गल है, ते वो गल तो उत्थे ही है। तू पैसा दिता है, खर्च किया है, दुनिया नूं रसाउंदे रसाउंदे गुरु नूं ना रसा बैठी है किते। पंज प्यारिआं ने स्टेज ते आउणा, उठिओ ना भाई, बैठे रहो अपनी अपनी जगह ते।
मेरा गुस्से ना कल गया भावे सारा गुस्से सब बैठो खड़े ना होवो सज जाओ भागा वाले ने जिन्हां ते गुरु साहब ने मेहर कीती है जिन्हां ने अमृत छकिया है जेडे सिंह सज के आ रहे ने आ गया जी गुरां दा प्यारा पंथ खालसा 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 आ गया जी गुरां दा पासे भाई बैठो बीबिया आले पासे बीबिया रस्ते च बह जाओ सज जाओ सारे दूरों ही मत्था टेक के बह जाओ
ਬੀਬੀਆਂ ਅੱਗੇ ਲੰਘ ਜਾਓ ਆ ਰਾਹ ਬਣਿਆ ਅੱਗੇ ਬੈਠਣ ਨੂੰ ਥਾਂ ਹੈ ਅੱਗੇ ਆ ਜਾਓ ਬੀਬੀਆਂ ਲੰਘ ਜਾਓ ਅੱਗੇ ਭਾਗਾਂ ਵਾਲੇ ਨੇ ਜਿਨ੍ਹਾਂ ਤੇ ਮਹਾਰਾਜ ਸਾਹਿਬ ਨੇ ਮਿਹਰ ਕੀਤੀ अगे नू लंघ जो भाई साहब एक दिन सतगुर मेंडे पासों मैं प्रेम सुराही पीती भाग हमारे लिखी फकीरी सो मस्तक धर लीती पिछला जन्म अकारथ खोया हर की भगत न कीती आगे समझ चलो नंद लाला पाछे जो बीती सो बीती बह जाओ हुण इत्थे बह जाओ भाई जिथे खड़े हो इत्थे सज जाओ बीबीओ दूरों ही मत्था टेक के बह जाओ जिथे खड़े हो सतगुरु की मेहर नाल 512 प्राणे गुरु के जहाज चढ़े सब दियां बावां खड़ियां होन असी कोई वोटा नहीं मंगदे जिंदाबाद मुर्दाबाद होर भी बड़ी हुंदी है पर ये ते सतगुरु दे प्यार विच चढ़दी कला वास्ते है भी होर भी तैयारियां होन होर भी जुड़न जिहड़े टुट गए ने अज इहदी बड़ी लोड़ है आओ सारे जिन्हां नूं चाह जिन्हां ने छकिया जिन्हां ने नहीं भी छकिया सारे बावां खड़ियां करियो कोई रह ना जाए खुशी नहीं तो खुश होवोगे कदों नाले कहिंदे हो प्रचार नहीं हुंदा साथ दिओ माया नहीं मंगदे सिर्फ बाहां ही खड़ियां करो इहदे नाल जागृति आउंदी है सारे बोले सो निहाल सिखन को गुरु मान्यो गुरु मान्यो गुरु मान्यो गुरु मान्यो बोले सो निहाल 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 पांच सौ बारह प्राणी जेडे गुरु के जहाजे चढ़े ने उन्होंने लख लख वधाइयां विच बहुत सारे ओ भी ने जेडे गुरमुखो पखंडियां नूं छड़ के धन श्री गुरु ग्रंथ साहब जी दे लड़ अज लगे सारिआं नूं बह जाओ भाई सारे बह जाओ ध्यान देना सारिआं नूं लख लख वधाइयां गुरु घर विच अज तुसी नाम दर्ज कराया है
सच्चे सतगुरु गुरु ग्रंथ साहिब दे लड़ लगे हो अमृत छकण वाले हो तुहाडे चरणा विच बेनती है। मैं कल भी अर्ज कीती सी चंगी तरह सोच समझ के विचार के फिर गुरु वाले बनना ए ना होवे कल नू डेढ़ गिठ दी बोतल ही डुला लवे सानू चढ़दी कला वाले रहना है बाणी और बाणे दे धारनी होना है तत् खालसे बनना है। ए ना होवे अमृत भी छकी जाए मड़िया ते भी दीवे जगाई जाए एदां दा सिख नहीं होना चाहिए। निके ए पिंड दे विच साध संगत भावे के लोग कहिंदे ने पछड़े हुए इलाके ने पर जेड़े हिसाब नाल अमृत संचार एक वारी छाजली नगर विच आए सी उथे भी एदां वड्डी गिणती च अमृत छकिया इथे दवान लगे इथे भी वड्डी गिणती च मैनू ते लगदा सारिआं नालों अगे ने सतगुरु की बख्शिश है। तो गुरमुखो जेडे अमृत धारी हुंदे हो ओ केवल अपने अमृत छकण तक सीमित ना रहा करो ओ पंज प्यारिआं दा हुक्म हुंदा है पंज पंज नूं होर जोड़ना है दस दस ग्यारह ग्यारह नूं जोड़ो पंज दा हुक्म है वध नूं जोड़ो फिर गल बनेगी। जे घरां तों प्रचार आरंभ करांगे सत बचन बल्ले बल्ले जरूर देंगे भाई ध्यान देना बहुत बहुत एक खुशी वाली गल है। सात संगत जी ध्यान दो गुरमुखो अगले साल तक जिन्हें अमृतधारी बने हो तुसी सब कमर कस्से करके उदम करो भी अपने नाल एक एक दो दो चार चार नूं होर असी गुरसिख बनाउणा है जोड़ना है। घर तो प्रचार आरंभ होएगा असी सब जिम्मेवार ठहराने कि अज प्रचार श्रोमणी कमेटी नहीं करती अज प्रचार संत नहीं करते पर साडा भी ते फर्ज है जे बच्चों प्रति फर्ज है परिवार प्रति फर्ज है धर्म प्रति भी साडा कोई फर्ज है। अज कला कला जे प्रचारक बनेगा फिर असी सिखी नूं बचा सकने हैं। पिंडां तों घरां तों अपणियां तों प्रचार आरंभ करो। मैं विच वेख रहा कईआं ने पंज सत दिन पहलां ही शेव कराई पंज चार दिन पहलां ही कटाई भी है पर अज गुरु के बन के आए ने। मेरी उन्हां वीरां दे चरणां च बेनती है मन डोलन ना दिओ अज महाराज ने एडी वड्डी दात बख्शिश कीती है इन्नी संगत विच एडा सत्कार होया है साडे वस दी गल नहीं ते कल्ले कल्ले नूं असीं सिर पाओ दईए अज और कोई गल नहीं गुरु घर विच एडा माण मिल गया इहनूं हुण संभाल के रखियो जे इहनूं हत्थों गवा लिया फिर किसी नरक ने भी नहीं चलना आवागमन दे चक्कर विचों बच जांगे। अमृतधारी होए हो चढ़दी कला वाले बनना तत् खालसे बनना बाणी और बाणे दे धारनी होके रहना है इत्थे मन खड़ाओ मरनी मर जांगे सतगुरु तेरा द्वारा नहीं छड़ांगे। टोबे छपना विच नहीं हाथ पाउंदे जे कोई आखे आ जा फलाने थां ते ट्राली चली आ लैके चलने आ फलाने थां ते तेनू लैके चलने आ उत्थे फलाना गुरु प्रगट होया है जवाब दिया करो। टोबे छपना विच नहीं हाथ पाउंदे लाउंदे सागरां विच जो तारियां ने ओ बगलियां विच नहीं रल पैंदे हंसा नाल जिन्हां दियां यारियां ने। साडा गुरु पूरा है पूरी सिफत वाला है तुहाडियां मत्तां रब क्यों मारियां ने। साडा सतगुरु पूरा है सानू दर दर ते भटकण दी की लोड़ है। कबीर डगमग क्या कर है कहां डलावे जियो सर्ब सुख को नाए को राम नाम रस पियो। सतगुरु दा द्वारा नहीं छड़ांगे भावे जो मर्जी हो जाए। सवाओ साडा इतिहास विलखण है बड़िया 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 कुर्बानियां होईयां ने। मैं भाई जय सिंह दा जिक्र तुहाडे चरणां च कर रहा सां नवाब कहिंदा है चुक लै पंड नहीं ते इहदी सजा इहदे नतीजे बड़े माड़े भुगतने पैणगे। भाई जय सिंह आखण लगा मैं पंड सिर ते नहीं चुकनी वेचे दे तंबाकू है इहनूं बाहर कढ दे चुक लांगा। कहिण लगा नहीं तेनू तंबाकू सिर ते चुकना पैना है। अमृतधारी सिंह जय सिंह कहिंदा मेरे गुरु दा हुक्म वड्डा है मेरे सतगुरु ने आख्या तंबाकू वाले नाल जे हाथ भी लग जाए तेरा सने केसी इशनान करना है इन्ना माड़ा है। मैं ए पंड नहीं चुकनी सिर ते कहिंदे ठीक है फिर सजा भुगतनी पैगी मरन नूं तैयार हो जा मौत कबूल लै। कहिण लगा मरना परवान है कहिंदे हद हो गई ਇਹ ਤੇ ਕਹਿੰਦਾ ਮੈਨੂੰ ਮੌਤ ਦਾ ਵੀ ਡਰ ਨਹੀਂ ਮਾਰ ਦਿਓ ਜਿਹੜੀ ਸਜ਼ਾ ਦੇਣੀ ਹੈ ਦੇ ਲਓ ਡਰਦਾ ਹੀ ਨਹੀਂ। ਕਹਿੰਦੇ ਫਿਰ ਇਦਾਂ ਨਹੀਂ ਮਾਰਨਾ
ਇਹਦਾ ਪਰਿਵਾਰ ਲਿਆਓ ਕਿਹੜਾ। ਫਿਰ ਕਹਿੰਦੇ ਨੇ ਮੁਗਲ ਮਾਜਰਾ ਪਿੰਡ ਸੀ, ਬਾਰਨ ਪਿੰਡ ਹੈ, ਅੱਜ ਵੀ ਵੇਖਿਓ ਜਾ ਕੇ ਉਹਦੇ ਪਰਿਵਾਰ ਵਿੱਚੋਂ ਉਹਦੀ ਘਰ ਵਾਲੀ ਸੀ, ਘਰ ਵਿੱਚ ਦੋ ਮੁੰਡੇ ਸੀ, ਉਹਦੇ ਨੂੰਹਾਂ ਦੋ ਸੀ ਪਰ ਉਸ ਵੇਲੇ ਘਰ ਚ ਇੱਕ ਸੀ, ਇੱਕ ਨੂੰ ਅੰਬਾਲੇ ਦੇ ਕੋਲ ਉਹਦੇ ਪੇਕੇ ਸੀ, ਉੱਥੇ ਗਈ ਹੋਈ ਸੀ, ਉੱਥੇ ਬੱਚਾ ਹੋਣਾ ਸੀ, ਪੇਕੇ ਘਰ ਚ ਗਈ ਹੋਈ ਸੀ। ਘਰ ਵਿੱਚ ਇੱਕ ਤੇ ਘਰ ਵਾਲੀ ਮਿਲੀ, ਦੋ ਮੁੰਡੇ ਲੱਭੇ, ਇੱਕ ਨੂੰ, ਚਾਰ ਮੈਂਬਰ, ਚਾਰੇ ਲੈ ਜਾਂਦੇ ਫੜ ਕੇ। ਕਹਿਣ ਲੱਗੇ ਜੈ ਸਿਆਂ ਕੱਲੇ ਨੂੰ ਨੀ, ਇਹਨਾਂ ਨੂੰ ਵੀ ਫਿਰ ਇਹਦਾ ਫਲ ਭੁਗਤਣਾ ਪੈਣਾ, ਭੋਗਣਾ ਪਏਗਾ। ਕਹਿੰਦਾ ਕਰ ਲੈ ਜੋ ਕਰਨਾ ਹੈ, ਪਰ ਅਸੀਂ ਮਨੋਂ ਜੁੜੇ ਹੋਏ ਹਾਂ, ਅਸੀਂ ਟੁੱਟਣ ਵਾਲੇ ਨੇ। ਘਰ ਵਾਲੀ ਨੂੰ ਅੱਖਾਂ ਦੇ ਸਾਹਮਣੇ ਕੋਹ ਕੋਹ ਕੇ ਸ਼ਹੀਦ ਕੀਤਾ, ਅਡੋਲ ਰਿਹਾ ਖਲੋਤਾ, ਫਿਰ ਨੂੰਹ ਨੂੰ ਫਿਰ ਵੀ ਨਹੀਂ ਡੋਲਿਆ, ਫਿਰ ਦੋ ਪੁੱਤ ਸਨ, ਹੁਣ ਡੋਲ ਜਾਏਗਾ ਪਰ ਨਹੀਂ ਡੋਲਿਆ ਗੁਰੂ ਕਾ ਸਿੱਖ। ਕਲਗੀਧਰ ਤੋਂ ਸਿੱਖਿਆ ਹੋਇਆ ਸੀ, ਅੱਖਾਂ ਸਾਹਮਣੇ ਮਹਾਰਾਜ ਦੇ ਸਾਹਿਬਜ਼ਾਦੇ ਸ਼ਹੀਦ ਹੋਏ, ਧੰਨ ਗੁਰੂ ਗੋਬਿੰਦ ਸਿੰਘ ਗੜੀ ਤੇ ਖਲੋ ਕੇ ਵਹਿੰਦੇ ਰਹੇ। ਅੱਖਾਂ ਸਾਹਮਣੇ ਦੋ ਲਾਲ ਸ਼ਹੀਦ ਹੋਏ, ਮੇਰੇ ਸਤਿਗੁਰੂ ਨੇ ਵਾਰੇ ਨੇ, ਜੇ ਮੇਰੇ ਦੋ ਪੁੱਤ ਚਲੇ ਜਾਣਗੇ ਫਿਰ ਕਿਹੜਾ ਵੱਡੀ ਗੱਲ। ਇਬਰਾਹੀਮ ਨੂੰ ਆਖਿਆ ਤੈਨੂੰ ਖੁਦਾ ਦੇ ਦਰਸ਼ਨ ਹੋ ਜਾਣਗੇ, ਇਬਰਾਹੀਮਾ ਮੁਸਲਮਾਨ ਸੀ, ਖੁਦਾ ਦੇ ਦਰਸ਼ਨ ਹੋ ਜਾਣਗੇ, ਅੱਲਾ ਦੇ ਘਰ ਪ੍ਰਵਾਨ ਹੋ ਜਾਏਗਾ, ਤੈਨੂੰ ਤੇਰਾ ਪੁੱਤ ਪੁੱਤ ਦੀ ਬਲੀ ਦੇਣੀ ਪਏਗੀ, ਪੁੱਤ ਦੀ ਬਲੀ। ਬਕਰੀਦ ਵਾਲੇ ਦਿਨ ਬੜੇ ਬੱਕਰੇ ਵੱਢਦੇ ਨੇ ਮੁਸਲਮਾਨ, ਬਲੀ ਦਿੰਦੇ ਨੇ, ਖੁਸ਼ ਹੋ ਜਾਏਗਾ, ਮੁੰਡੇ ਦੀ ਬਲੀ ਦੇ ਲੈਂਗਾ, ਹਾਂ ਕਰ ਦਿੱਤੀ। ਕਹਿੰਦਾ ਠੀਕ ਹੈ ਪੁੱਤਰ, ਅੱਖਾਂ ਸਾਹਮਣੇ ਮਾਰਿਆ ਜਾਏਗਾ, ਬਲੀ ਦਿੱਤੀ ਜਾਏਗੀ। ਕਹਿੰਦਾ ਠੀਕ ਹੈ, ਹਾਂ ਕਰ ਦਿੱਤੀ। ਜਦੋਂ ਲੱਗੇ ਨਾ ਛੁਰੀ ਚਲਾਣ ਉਹਦੀ ਗਰਦਨ ਤੇ, ਇਬਰਾਹੀਮ ਆਖਣ ਲੱਗਾ ਮਾਰ ਤੇ ਦਿਓ, ਅੱਖਾਂ ਤੇ ਪੱਟੀ ਬੰਨ ਦਿਓ, ਅੱਖਾਂ ਤੋਂ ਨਹੀਂ ਵੇਖਿਆ ਜਾਂਦਾ, ਪੁੱਤ ਮਰਦਾ ਮੈਂ ਨਹੀਂ ਵੇਖ ਸਕਦਾ। ਇਬਰਾਹੀਮ ਤੂੰ ਖਰੀ ਵਿਖਾਲੀ ਰਹੇ ਹੋ, ਆਪ ਸੂ ਆਪ ਸਾਬਤ ਹੋਈਆਂ ਕਮਜ਼ੋਰ ਅੱਖੀਆਂ, ਆਪ ਤੇ ਠੀਕ ਸੀ ਅੱਖਾਂ ਨਹੀਂ ਚੱਲ ਸਕੀਆਂ, ਰਹੇ ਹੋ ਆਪ ਸਾਬਤ ਹੋਈਆਂ ਕਮਜ਼ੋਰ ਅੱਖੀਆਂ, ਪੁੱਤ ਇੱਕ ਦੀ ਥਾਂ ਤੇ ਚਾਰ ਵਾਰੇ ਖਾਧਾ ਤਰਸ ਨਾ ਹੋਈਆਂ ਕਮਜ਼ੋਰ ਅੱਖੀਆਂ, ਤਾਂਹੀਓਂ ਤਾਂ ਕਲਗੀਆਂ ਵਾਲੇ ਦੇ ਦਰ ਉੱਤੇ ਅੱਜ ਝੁਕਦੀਆਂ ਨੇ ਲੱਖ ਕਰੋੜ ਅੱਖੀਆਂ। ਐਵੇਂ ਹੀ ਨੀ ਦੁਨੀਆਂ ਝੁਕਦੀ ਇਸ ਦਰ ਦੇ ਉੱਤੇ, ਐਵੇਂ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਜੈ ਜੈਕਾਰ ਨਹੀਂ, ਇੱਕ ਵਧਾ ਤੇ ਸਾਹਮਣੇ ਬਰਾਬਰ ਫੋਟੋਆਂ ਲਾ ਲੈਣੀਆਂ ਹੋਰ ਗੱਲ ਹੈ, ਪਰ ਕਿਤੇ ਕਮਾਈ ਮਿਲਾ ਕੇ ਵੇਖੋ, ਪਾਸਕੂ ਵੀ ਨਹੀਂ ਕੋਈ, ਉਹਨਾਂ ਦੀ ਚਰਨ ਦੀ ਧੂੜ ਨਹੀਂ ਬਣ ਸਕਦਾ ਕੋਈ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਕੌਣ ਹੋ ਜਾਏਗਾ। ਮੇਰੇ ਬਾਜਾਂ ਵਾਲੇ ਸ਼ਹਿਨ ਸ਼ਾਹ ਤੂੰ ਜੋਤ ਅਗੰਮੀ, ਤੂੰ ਛੱਤ ਧਰਮ ਦੀ ਰੱਖ ਲਈ ਦੇ ਸਿਰਾਂ ਦੀ ਥੰਮੀ, ਤੇਰੀ ਅਮਰ ਕਹਾਣੀ ਪਾਤਸ਼ਾਹ ਹੈ ਬਹੁਤ ਹੀ ਲੰਮੀ, ਤੇਰੇ ਵਰਗਾ ਪੁੱਤਰ ਕੋਈ ਜੰਮ ਲਵੇ ਉਹ ਮਾਂ ਅਜੇ ਨਾ ਜੰਮੀ। ਉਹੋ ਜੀ ਮਾਂ ਮਾਂ ਗੁਜਰੀ ਵਰਗੀ ਕਿੱਥੋਂ ਆ ਜਾਏਗੀ ਜਿਹੜੀ ਕਲਗੀਧਰ ਵਰਗਾ ਦੂਸਰਾ ਪੁੱਤਰ ਪੈਦਾ ਕਰ ਲਵੇ, ਨਹੀਂ ਬਣ ਸਕਦਾ ਗੁਰੂ ਗੋਬਿੰਦ ਸਿੰਘ ਵਰਗਾ ਕੋਈ। ਚਮਕੌਰ ਦੀ ਗੜੀ ਤੋਂ ਨਿਕਲਣ ਲੱਗਿਆ ਆਖਿਆ ਸੀ ਦਇਆ ਸਿੰਘ ਨੇ, ਮਹਾਰਾਜ ਚਲੇ ਜਾਓ, ਮਹਾਰਾਜ ਕਹਿੰਦੇ ਨੇ ਮੈਂ ਇੱਥੇ ਸ਼ਹੀਦ ਹੋਣਾ ਹੈ, ਮਹਾਰਾਜ ਸਾਡੇ ਵਰਗੇ ਲੱਖਾਂ ਬਣਾ ਲਓਗੇ, ਅਸੀਂ ਕਰੋੜਾਂ ਰਲ ਕੇ ਤੁਹਾਡੇ ਵਰਗਾ ਦੂਜਾ ਗੁਰੂ ਗੋਬਿੰਦ ਸਿੰਘ ਨਹੀਂ ਬਣਾ ਸਕਦੇ, ਸਾਡੇ ਵਰਗੇ ਬਣਾ ਲਓਗੇ ਅਸੀਂ ਤੁਹਾਡੇ ਵਰਗਾ ਕਿੱਥੋਂ ਲੱਭਾਂਗੇ। ਮਹਾਰਾਜ ਗੁਰੂ ਗੋਬਿੰਦ ਸਿੰਘ ਵਰਗਾ ਨਹੀਂ ਬਣ ਸਕਦਾ ਕੋਈ। ਗੁਰਮੁਖੋ ਜਿਸ ਪੱਖ ਤੋਂ ਵੀ ਵੇਖੋਗੇ ਸਤਿਗੁਰੂ ਹਰ ਪੱਖ ਤੋਂ ਹੀ ਪੂਰੇ ਸਨ। ਤੇ ਜੈ ਸਿੰਘ ਕਹਿਣ ਲੱਗਾ ਕੋਈ ਗੱਲ ਨੀ, ਦੋ ਪੁੱਤ ਨੇ ਲੇਖੇ ਲੱਗ ਜਾਣਗੇ ਧਰਮ ਦੇ, ਮੈਨੂੰ ਕੋਈ ਪਰਵਾਹ ਨਹੀਂ। ਘਰ ਵਾਲੀ ਸ਼ਹੀਦ ਕੀਤੀ, ਨੂੰ ਸ਼ਹੀਦ ਕੀਤੀ, ਦੋਵੇਂ ਬੱਚਿਆਂ ਨੂੰ ਕੋ ਕੋ ਕੇ ਸ਼ਹੀਦ ਕੀਤਾ। ਜੈ ਸਿੰਘ ਜਦੋਂ ਫਿਰ ਵੀ ਨਾ ਡੋਲਿਆ, ਫਿਰ ਗੁਰਮੁਖੋ ਲੱਤਾਂ ਦੇ ਨਾਲ ਰੱਸਾ ਬੰਨ ਕੇ ਪੁੱਠਾ ਲਟਕਾ ਲਿਆ, ਪੁੱਠਾ ਤੇ ਜਿਉਂਦੇ ਦੀ ਚਮੜੀ ਲਾ ਦਿੱਤੀ, ਖੱਲ ਲਾ ਦਿੱਤੀ। ਇਸ ਕਰਕੇ ਸ਼ਹੀਦ ਬਾਬਾ ਜੈ ਸਿੰਘ ਖੱਲ ਕੱਟ ਕੇ ਆ ਜਾਂਦਾ, ਖੱਲ ਉਤਾਰ ਕੇ ਜੈ ਸਿੰਘ ਨੂੰ ਸ਼ਹੀਦ ਕੀਤਾ ਹੈ। ਬਾਰਨ ਪਿੰਡ ਵਿੱਚ ਉਹ ਦਰਖਤ ਵੀ ਅਜੇ ਹੈਗਾ ਜਿਹੜੇ ਦਰਖਤ ਨਾਲ ਉਹਨੂੰ ਪੁੱਠਾ ਬੰਨਿਆ ਸੀ।
ਸਾਨੂੰ ਅੱਜ ਏਡੀਆਂ ਵੱਡੀਆਂ ਕੁਰਬਾਨੀਆਂ ਕਰਨ ਦੀ ਗੱਲ ਨਹੀਂ ਹੈ। ਦੀਪ ਸਿੰਘ ਨੇ ਤੇ ਸੀਸ ਤਲੀ ਤੇ ਧਰਿਆ ਸੀ, ਅਸੀਂ ਤਲੀਆਂ ਦਾ ਬੁੱਕ ਬਣਾ ਕੇ ਅੰਮ੍ਰਿਤੀ ਪੰਜਾਂ ਪਿਆਰਿਆਂ ਤੋਂ ਲੈ ਲਈਏ, ਇਹੀ ਬੜੀ ਵੱਡੀ ਗੱਲ ਹੋਏਗੀ। ਇੰਨਾ ਹੀ ਬੜਾ ਹੈ। ਉਹ ਤੇ ਵੱਡੀਆਂ ਬਾਤਾਂ ਸਨ। ਮੌਤ ਜ਼ਿੰਦਗੀ ਦਾ ਕੀ ਸਵਾਲ ਉੱਥੇ ਜਿੱਥੇ ਨਸ਼ੇ ਸ਼ਹਾਦਤ ਦੇ ਚੜੇ ਹੋਵਣ, ਉਹਨਾਂ ਦਾ ਜੱਗ ਨਾਲ ਵੰਡ ਵਿਹਾਰ ਕਾਹਦਾ ਜਿਨ੍ਹਾਂ ਨੂੰ ਨਾਗ ਪ੍ਰੇਮ ਦੇ ਲੜੇ ਹੋਵਣ। ਨਸ ਜਾਵਣਾ ਕਿੱਥੇ ਤਲਵਾਰ ਹੇਠੋਂ ਜਿਹੜੇ ਪ੍ਰੇਮ ਗੁਨਾਹ ਵਿੱਚ ਫੜੇ ਹੋਵਣ, ਪਾਲਾਂ ਬੰਨ ਕੇ ਪਿਆਰੇ ਦੇ ਦਰ ਉੱਤੇ ਧੌਣਾ ਇਉਂ ਝੁਕਾਏ ਕੇ ਖੜੇ ਹੋਵਣ। ਅੱਗੋਂ ਪਾਰਖੂ ਵੀ ਕਿਹੜਾ ਘੱਟ ਕਰਦੇ ਵੇਖਣ ਸੇਵਕਾਂ ਤਾਈ ਅਜਮਾਏ ਕੇ ਜੀ ਉਹ ਦੇਣ ਫੇਰ ਖਿਤਾਬ ਪਿਆਰਿਆਂ ਦਾ ਪਹਿਲਾਂ ਤੇਗ ਦੀ ਧਾਰ ਲੰਘਾਏ ਕੇ ਜੀ ਸ਼ਹੀਦਾਂ ਦਾ ਖਿਤਾਬ ਪਿਆਰਿਆਂ ਦਾ ਖਿਤਾਬ ਐਵੇਂ ਨਹੀਂ ਮਿਲਿਆ ਸਿੱਖਾਂ ਨੂੰ ਤੇਗ ਦੀ ਧਾਰ ਲੰਘਾਈ ਫਿਰ ਮਿਲਿਆ ਖਿਤਾਬ ਪਰ ਪਰਖਣ ਵਾਲੇ ਵੀ ਬੜੇ ਕਰੜੇ ਨੇ ਪਰ ਆਓ ਅੱਜ ਤੇ ਸੌਖ ਬੜੀ ਹੈ ਅੰਮ੍ਰਿਤਧਾਰੀ ਬਣ ਕੇ ਆਏ ਹੋ ਇਹਨੂੰ ਹੁਣ ਸੰਭਾਲ ਕੇ ਰੱਖਿਓ ਸਿੱਖੀ ਦੀਵਾਨ ਜ਼ਰੂਰ ਦੇਵਾਂਗੇ ਅਗਲੇ ਸਾਲ ਜਿਵੇਂ ਐਦਕੀ ਦੋ ਦੀਵਾਨ ਮਿਲੇ ਨੇ ਬਾਬਾ ਜੀ ਨੂੰ ਵੀ ਬੇਨਤੀ ਹੈ ਮੈਂ ਇਲਾਕੇ ਵਾਲਿਆਂ ਨੂੰ ਸਭ ਨੂੰ ਅਰਜ਼ ਕਰਾਂਗਾ ਮੈਨੂੰ ਬੜੇ ਪਿੰਡਾਂ ਦੇ ਜਾਂਦੇ ਨੇ ਸਾਡੇ ਇਲਾਕੇ 'ਚ ਦੀਵਾਨ ਦਿਓ ਮੇਰੀ ਇਹ ਮਜਬੂਰੀ ਹੈ ਕਿ ਇਕੱਲਾ ਅਸੀਂ ਇਸ ਇਲਾਕੇ 'ਚ ਨਹੀਂ ਸਾਰਿਆਂ ਇਲਾਕਿਆਂ 'ਚ ਜਾਣਾ ਹੁੰਦਾ ਹੁਣ ਰਾਤ ਦੇ ਦੀਵਾਨ ਮੁਕਤਸਰ ਚੱਲਦੇ ਨੇ ਕਦੇ ਬਠਿੰਡੇ ਕਦੇ ਮਲੋਟ ਕਦੇ ਅਬੋਹਰ ਮੋਗਾ ਦੁਆਬੇ ਦਾ ਕੋਈ ਸ਼ਹਿਰ ਨਹੀਂ ਜਲੰਧਰ ਕਪੂਰਥਲਾ ਨਕੋਦਰ ਹੁਸ਼ਿਆਰਪੁਰ ਸਾਰੇ ਸ਼ਹਿਰਾਂ 'ਚ ਪਠਾਨਕੋਟ ਜੰਮੂ ਤੱਕ ਕਲਕੱਤੇ 'ਚ ਵੀ ਜਾਈਦਾ ਬੰਬੇ 'ਚ ਵੀ ਜਾਈਦਾ ਦਿੱਲੀ 'ਚ ਵੀ ਜਾਈਦਾ ਬਾਹਰਲਾ ਕੋਈ ਐਸਾ ਦੇਸ਼ ਨਹੀਂ ਜਿੱਥੇ ਹਾਜ਼ਰੀ ਦਾਸ ਨੇ ਨਹੀਂ ਭਰੀ ਅਮਰੀਕਾ ਕਨੇਡਾ ਇੰਗਲੈਂਡ ਸਾਰਿਆਂ ਥਾਵਾਂ 'ਤੇ ਪਿਆਰ ਸੰਗਤ ਕਰਦੀ ਹੈ ਸੰਗਤ ਦੇ ਆਵਾਜ਼ ਮਾਰਨ 'ਤੇ ਮੈਨੂੰ ਹਰ ਥਾਂ ਹਾਜ਼ਰੀ ਭਰਨੀ ਪੈਂਦੀ ਹੈ ਤਾਂ ਕਰਕੇ ਟਾਈਮ ਬੜਾ ਥੋੜ੍ਹਾ ਸਮਾਂ ਘੱਟ ਹੈ ਮੇਰਾ ਜੀ ਕਰਦਾ ਮੈਂ ਇਕੱਲੇ ਇਕੱਲੇ ਪਿੰਡ ਵਿੱਚ ਜਾਵਾਂ ਕੋਈ ਮੈਨੂੰ ਬੁਲਾਉਂਦਾ ਤੇ ਮੈਂ ਹਰ ਥਾਂ ਪਹੁੰਚਾਂ ਪਰ ਸਾਡੀ ਮਜਬੂਰੀ ਕਰਕੇ ਮੈਨੂੰ ਇਹ ਬੇਨਤੀ ਕਰਨੀ ਪੈਂਦੀ ਭਾਈ ਟਾਈਮ ਥੋੜ੍ਹਾ ਹੈ ਇਹ ਬੇਨਤੀ ਹੈ ਕਿ ਬਾਬਾ ਜੀ ਨੇ ਜਿਵੇਂ ਇੱਥੇ ਦੋ ਦਿਨ ਲਾਏ ਦੋ ਦਿਨ ਦਾਸ ਨੇ ਹਾਜ਼ਰੀ ਭਰ ਲਈ ਇੱਦਾਂ ਮੈਂ ਇੱਕ ਦਿਨ ਲਾਸਟ ਦਿਨ ਜਾਂ ਇੱਦਾਂ ਪ੍ਰੋਗਰਾਮ ਬਣਾ ਸਕਦਾ ਇੱਦਾਂ ਸੰਗਤ ਉੱਦਮ ਕਰਿਆ ਕਰੋ ਰਲ ਮਿਲ ਕੇ ਸਾਰੇ ਜਿਵੇਂ ਇੱਥੇ ਇਹ ਉੱਦਮ ਕੀਤਾ ਹੈ ਨਗਰ ਵਾਲਿਆਂ ਨੇ ਬਾਬਾ ਜੀ ਗ੍ਰੰਥੀ ਸਿੰਘ ਹੋਣੀ ਇੱਥੇ ਬੜੇ ਸੂਝਵਾਨ ਨੇ ਉਹਨਾਂ ਨੇ ਬੜਾ ਵੱਡਾ ਉਪਰਾਲਾ ਕੀਤਾ ਹੈ ਪਿੰਡ ਵਾਲਿਆਂ ਨੂੰ ਪ੍ਰੇਰਣਾ ਦਿੱਤੀ ਹੈ ਗ੍ਰੰਥੀ ਸਿੰਘਾਂ ਦਾ ਬੜਾ ਵੱਡਾ ਯੋਗਦਾਨ ਹੈ ਗ੍ਰੰਥੀ ਸਾਡਾ ਨੌਕਰ ਨਹੀਂ ਹੁੰਦਾ ਕਮੇਟੀਆਂ ਵਾਲੇ ਜ਼ਿਆਦਾਤਰ ਗ੍ਰੰਥੀਆਂ ਨੂੰ ਨੌਕਰ ਹੀ ਸਮਝਦੇ ਨੇ ਆਪਣੇ ਮੈਂ ਇੱਕ ਨਕੋਦਰ ਦੇ ਸਿੰਘ ਦੀ ਚਿੱਠੀ ਪੜ੍ਹੀ ਮੈਨੂੰ ਉਹਨੇ ਦੀਵਾਨ ਤੋਂ ਬਾਅਦ ਦਿੱਤੀ ਚਿੱਠੀ ਮੈਂ ਅਗਲੇ ਦਿਨ ਸਟੇਜ ਤੇ ਉਵੇਂ ਹੀ ਦੱਸਿਆ ਉਹ ਕਹਿੰਦਾ ਜੀ ਮੈਂ ਬੀ ਏ ਪਾਸ ਕੀਤੀ ਬੀ ਏ ਪਾਸ ਕਰਕੇ 3 ਸਾਲ ਮੈਂ ਮਸ਼ੀਨਰੀ ਕਾਲਜ ਵਿੱਚ ਕੋਰਸ ਕੀਤਾ ਲੋਕ ਨੌਕਰੀਆਂ ਵਾਸਤੇ ਕਰਦੇ ਨੇ ਮੈਂ ਗੁਰਮਤ ਦੀ ਪੜ੍ਹਾਈ ਪੜ੍ਹਿਆ ਘਰ ਵੀ ਮੇਰਾ ਠੀਕ ਸੀ ਮੈਂ ਨੌਕਰੀ ਦਾ ਵੀ ਕੋਈ ਕੋਰਸ ਕਰ ਸਕਦਾ ਸੀ 3-4 ਸਾਲ ਪਰ ਮੈਂ ਹੋਰ ਨਹੀਂ ਡਿਗਰੀ ਲਈ ਮੈਂ ਗੁਰਮਤ ਦੀ ਐਜੂਕੇਸ਼ਨ ਪ੍ਰਾਪਤ ਕਰਦਾ ਰਿਹਾ ਪੜ੍ਹਿਆ ਸੰਥਿਆ ਕੀਤੀ ਕੀਰਤਨ ਸਿੱਖਿਆ ਗੁਰਬਾਣੀ ਦੇ ਅਰਥ ਸਿੱਖੇ ਪਰ ਇੱਥੇ ਗਧੇ ਘੋੜੇ 'ਚ ਕੋਈ ਫਰਕ ਨਹੀਂ ਸਮਝਦੇ ਬਾਬਾ ਜੀ ਇੱਕ ਅਨਪੜ੍ਹ ਬੰਦਾ ਵੀ ਇੱਥੇ ਗ੍ਰੰਥੀ ਹੈ ਜਿਹਨੂੰ ਬਿਲਕੁਲ ਪਤਾ ਨਹੀਂ ਜਪਜੀ ਸਾਹਿਬ ਦੀ ਰਹਿਰਸ ਬਣਾਈ ਜਾਂਦਾ ਹੈ ਰਹਿਰਸ ਦੀ ਜਪਜੀ ਸਾਹਿਬ ਬਣਾਈ ਜਾਂਦਾ ਹੈ ਤੇ ਇੱਕ ਪਾਸੇ ਮੈਂ ਬੀ ਏ ਪਾਸ ਕਰਕੇ 3 ਸਾਲ ਦਾ ਕੋਰਸ ਕਰਕੇ ਆਇਆ ਇਹ ਮੇਰੇ ਤੇ ਉਹਦੇ 'ਚ ਕੋਈ ਫਰਕ ਨਹੀਂ ਸਮਝਦੇ ਕਹਿੰਦੇ ਹੇਕਾਂ ਵੇਖੋ ਕਿਹੜਾ ਵਧੀਆ ਲਾਉਂਦਾ ਨਿੱਕਾ ਜਿਹਾ ਸੰਗਲ ਵੀ ਗਵਾਚ ਜਾਏ ਤੇ ਮੇਰੇ ਤੇ ਆ ਕੇ ਰੋਹਬ ਮਾਰਦੇ ਨੇ ਆ ਮਾਨਸਾ ਕੋਲ ਪਿੰਡ ਹੈ ਭਿੱਖੀ ਦੇ ਨਾਲ ਮੈਂ ਹੁਣ ਨਾਂ ਪਿੰਡ ਦਾ ਨਹੀਂ ਲੈ ਸਕਦਾ ਕਿਉਂਕਿ ਫਿਰ ਗੱਲ ਹੋਰ ਹੋ ਜਾਂਦੀ ਹੈ ਕਿਉਂਕਿ ਅੱਜ ਉਹ ਬੰਦਾ ਅੰਮ੍ਰਿਤਧਾਰੀ ਹੈ ਜੇ ਕੋਈ ਮਿਲਣਾ ਚਾਹੇ ਮਿਲ ਵੀ ਸਕਦਾ ਉਹਨੂੰ ਮੈਂ ਉੱਥੇ ਪਿੰਡ 'ਚ ਗਿਆ 8 ਸਾਲ ਪਹਿਲਾਂ ਉਹ ਕਹਿੰਦੇ ਜੀ ਸਾਡੇ ਪਿੰਡ ਦਾ ਗ੍ਰੰਥੀ ਬੜਾ ਵਧੀਆ ਮੈਂ ਕਿਹਾ ਕਿਵੇਂ ਕਹਿੰਦੇ ਜੀ ਜੇ ਤੁਸੀਂ ਪਾਠ ਸੁਣ ਲਓ ਨਾ ਵੱਟ ਕੱਢ ਦਿੰਦਾ ਮੈਂ ਕਿਹਾ ਕਿਵੇਂ ਕਹਿੰਦੇ ਜੀ ਪਾਠ ਬੜਾ ਵਧੀਆ ਕਰਦਾ ਹੈ 2 ਘੰਟਿਆਂ ਵਿੱਚ 150 ਅੰਗ ਕਰ ਦਿੰਦਾ ਸਪੀਡ ਵੀ ਬੜੀ ਬੋਲ ਕੇ ਸਪੀਕਰ ਵਿੱਚ ਤੇ ਪਾਠ ਵੀ ਬੜਾ ਸੋਹਣਾ ਕਰਦਾ ਬਾਬਾ ਜੀ ਬਸ ਇੱਕ ਮਾੜਾ ਜਿਹਾ ਨੁਕਸ ਹੈ ਉਹਦੇ 'ਚ ਮੈਂ ਕਿਹਾ ਕੀ ਕਹਿੰਦੇ ਅਧੀਆ ਲਾ ਕੇ ਬਹਿੰਦਾ ਹੁਣ ਇੱਥੋਂ ਸਾਬ ਲਾਓ ਕਹਿੰਦੇ ਜੀ ਨਿੱਕਾ ਜਿਹਾ ਨੁਕਸ ਹੈ ਬਸ ਹੁਣ ਵੇਖੋ ਪਿਆਰਿਓ ਏਦਾਂ ਦੇ ਪਾਠੀ ਗ੍ਰੰਥੀ ਕੀ ਸਵਾਰਨਗੇ
ਕੀ ਸਵਾਰਨਗੇ ਕੌਮ ਦਾ। ਹੁਣ ਇਦਾਂ ਦੇ ਲੋਕ ਵੀ ਨੇ ਤੇ ਅਸੀਂ ਫਰਕ ਜਿਹੜੇ ਸੱਜਣ ਗੁਰਮੁਖ ਨੇ ਜਿਹੜੇ ਜਿਨ੍ਹਾਂ ਨੂੰ ਗੁਰਮਤ ਦਾ ਪਤਾ ਹੈ ਜਿਹੜੇ ਸੂਝਵਾਨ ਨੇ ਉਹਨਾਂ ਦਾ ਅਸੀਂ ਸਤਿਕਾਰ ਕਰੀਏ। ਹਰ ਬੰਦਾ ਕਹਿੰਦਾ ਮੇਰੀ ਦੁਨੀਆ 'ਚ ਚੱਲੇ, ਦੁਨੀਆ 'ਚ ਨਾ ਚੱਲੇ ਪੰਜਾਬ 'ਚ ਚੱਲੇ, ਪੰਜਾਬ 'ਚ ਚੱਲੇ ਜਿਹਦੀ ਨਾ ਚੱਲੇ ਇਲਾਕੇ 'ਚ ਚੱਲੇ, ਇਲਾਕੇ 'ਚ ਨਾ ਚੱਲੇ ਪਿੰਡ 'ਚ ਚੱਲੇ, ਜਿਹਦੀ ਪਿੰਡ 'ਚ ਨਾ ਚੱਲੇ ਕਹਿੰਦਾ ਪੱਤੀ 'ਚ ਚੱਲੇ, ਜਿਹਦੀ ਪੱਤੀ 'ਚ ਨਾ ਚੱਲੇ ਕਹਿੰਦਾ ਗਲੀ ਵਾਲੇ ਆਂਢ ਗੁਆਂਢ ਮੇਰੇ ਤੋਂ ਪੁੱਛ ਕੇ ਇੱਥੇ ਕਿਤੇ ਚੱਲੇ ਵੀ ਫਲਾਣੇ ਨੂੰ ਸੱਦ ਲਿਆਓ ਆ ਸਾਡਾ ਫੈਸਲਾ ਕਰਾ ਦੇ। ਉਹ ਜਿਹਦੀ ਉੱਥੇ ਨਾ ਚੱਲੇ ਕਹਿੰਦਾ ਘਰ 'ਚ ਚੱਲੇ, ਜਿਹਦੀ ਘਰ 'ਚ ਨਾ ਚੱਲੇ ਬੱਚਿਆਂ ਤੇ ਚੱਲੇ, ਬੱਚਿਆਂ ਤੇ ਨਾ ਚੱਲੇ ਘਰ ਵਾਲੀ ਤੇ ਚਲਾਵਾਂਗਾ, ਜਿਹਦੀ ਘਰ ਵਾਲੀ ਤੇ ਵੀ ਨਾ ਚੱਲੇ ਕਹਿੰਦੇ ਕੋਈ ਨੀ ਫਿਰ ਗ੍ਰੰਥੀ ਤੇ ਕਿਤੇ ਗਿਆ ਹੀ ਨਹੀਂ, ਉੱਥੇ ਚਲਾਵਾਂਗੇ ਜਾ ਕੇ। ਮੈਂ ਵੇਖੇ ਨੇ ਗ੍ਰੰਥੀਆਂ ਨੂੰ ਲੋਕ ਨੌਕਰ ਵੀ ਸਮਝਦੇ ਨੇ, ਪਰ ਗ੍ਰੰਥੀ ਸਾਡੇ ਨੌਕਰ ਨਹੀਂ ਹੁੰਦੇ, ਉਹ ਗੁਰੂ ਕੇ ਵਜ਼ੀਰ ਨੇ, ਗੁਰੂ ਕੀ ਵਜ਼ੀਰੀ ਕਰਦੇ ਨੇ, ਕੋਈ ਛੋਟੀ ਜੀ ਗੱਲ ਨਹੀਂ ਹੈ। ਇਸ ਕਰਕੇ ਭਾਈ ਸੰਗਤੇ ਗ੍ਰੰਥੀ ਸਿੰਘਾਂ ਦਾ ਸਤਿਕਾਰ ਕਰੋ ਜਿਹੜੇ ਸਤਿਕਾਰ ਯੋਗ ਨੇ। ਆ ਜਿਹੜੇ ਪੇੜੇ ਵੀ ਕਰੀ ਜਾਂਦੇ ਨੇ, ਲਾਚੀਆਂ ਵੀ ਗੁਰਦੁਆਰਿਆਂ 'ਚ ਬੈਠੇ, ਕਿਨਾਰਾ ਕਰੋ। ਇਹੋ ਜਿਹਿਆਂ ਨੂੰ ਜ਼ਰੂਰ ਸਮਝਾਉਣਾ ਚਾਹੀਦਾ ਗੁਰਮਤ ਦੀ ਸਿੱਖਿਆ। ਗੁਰਮਤ ਤੋਂ ਸੱਚੇ ਪਾਤਸ਼ਾਹ ਮਿਹਰ ਕਰਨ, ਗੁਰਮਤ ਤੇ ਧਾਰਨੀ ਹੋਈਏ, ਮਨਮਤ ਤੋਂ ਬਚੀਏ, ਵਹਿਮਾਂ ਭਰਮਾਂ 'ਚੋਂ ਨਿਕਲ ਕੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜਨ ਲੱਗੀਏ। ਜਿਨ੍ਹਾਂ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਹੈ ਬਹੁਤ ਬਹੁਤ ਵਧਾਈਆਂ ਆਪ ਸਾਰਿਆਂ ਨੂੰ, ਅੱਗੇ ਨੂੰ ਵਧਿਓ। ਹਨ ਪਰਸੋਂ ਦੇਵੀਗੜ੍ਹ ਅੰਮ੍ਰਿਤ ਸੰਚਾਰ ਹੋਇਆ ਹੈ, ਅੱਜ ਇੱਥੇ ਹੋਇਆ ਹੈ, ਕੱਲ ਨੂੰ ਮੁਕਤਸਰ ਸਾਹਿਬ ਹੋਣਾ ਹੈ। ਬਹੁਤ ਵੱਡਾ ਸਮਾਗਮ, 8 ਕਿੱਲਿਆਂ ਵਿੱਚ ਪੰਡਾਲ ਲੱਗਿਆ, 8 ਏਕੜ 'ਚ। ਕੱਲ ਨੂੰ ਮੁਕਤਸਰ ਅੰਮ੍ਰਿਤ ਸੰਚਾਰ ਹੋਏਗਾ, ਰਾਤ ਦੇ ਦੀਵਾਨ ਚੱਲਦੇ ਨੇ। ਪਰਸੋਂ ਗੁਰਦੁਆਰਾ ਪਰਮੇਸ਼ਰ ਦੁਆਰ ਸਾਹਿਬ ਸੰਗਰਾਂਦ ਤੇ ਅੰਮ੍ਰਿਤ ਦਾ ਬਾਟਾ ਤਿਆਰ ਹੋਣਾ। ਅਗਲੇ ਦਿਨ ਯੂਪੀ ਦੀਵਾਨ ਹੈ, ਉਸ ਤੋਂ ਅਗਲੇ ਦਿਨ ਅੰਮ੍ਰਿਤਸਰ ਸਾਹਿਬ ਦੀਵਾਨ ਹੈ, ਉੱਥੇ ਵੀ ਅੰਮ੍ਰਿਤ ਸੰਚਾਰ ਹੈ। ਕਹਿਣਗੇ ਛਿੱਖ ਢਿੰਦੀ ਕਲਾ 'ਚ ਜਾਂਦੇ ਨੇ, ਅਸੀਂ ਤੇ ਰੋਜ਼ ਅੰਮ੍ਰਿਤ ਸੰਚਾਰ ਵੇਹਨੇ ਹਾਂ, ਮੈਨੂੰ ਤੇ ਚੜ੍ਹਦੀ ਕਲਾ ਹੀ ਜਾਪਦੀ, ਕਿਉਂਕਿ ਰੋਜ਼ ਅੰਮ੍ਰਿਤ ਸੰਚਾਰ ਇੱਕ ਦਿਨ ਛੱਡ ਕੇ ਇੰਨਿਆਂ ਨੇ ਦਾੜੀਆਂ ਰੱਖੀਆਂ, ਇੰਨੀਆਂ ਨੇ ਇੰਨਿਆਂ ਨੇ ਕੇਸ ਰੱਖੇ, ਹਮੇਸ਼ਾ ਹੀ ਏਦਾਂ ਦੇ ਪ੍ਰੋਗਰਾਮ ਹੀ ਵੇਖੀਦੇ ਨੇ, ਚੜ੍ਹਦੀ ਕਲਾ ਹੀ ਜਾਪਦੀ। ਤੇ ਜੇ ਸਾਰੇ ਉਦਮ ਕਰਨਗੇ, ਰੋਸ਼ਨੀ ਜ਼ਿਆਦਾ ਚਾਹੀਦੀ ਹੈ ਤੇ ਬਲਬ ਵੀ ਓਨੇ ਹੀ ਲਾਣੇ ਪੈਣਗੇ, ਲਾਈਟ ਵੀ ਓਨੀ ਚਾਹੀਦੀ ਹੈ। ਤੇ ਜੇ ਤੁਸੀਂ ਕਹੋ ਏਡੇ ਵੱਡੇ ਪੰਡਾਲ 'ਚ ਚਾਨਣ ਕਰਨਾ ਤੇ ਇੱਕ ਲਾਈਟ ਲਾ ਕੇ ਕਰ ਲਓ, ਨਹੀਂ ਹੋਣਾ, ਅਗਿਆਨਤਾ ਦਾ ਹਨੇਰਾ ਬੜਾ ਹੈ, ਸਾਰਿਆਂ ਨੂੰ ਕਮਰ ਕੱਸੇ ਕਰਨੇ ਪੈਣੇ ਨੇ, ਸਾਰੇ ਤੁਰੀਏ ਫਿਰ ਗੱਲ ਬਣੇਗੀ। ਸੂਰਜ ਨਾ ਬਣ ਸਕੇ ਤੋ ਸ਼ਮਾ ਰਾਹ ਗੁਜ਼ਰ ਸਹੀ, ਜੀਨੇ ਕਾ ਇਸ ਜਹਾਂ ਮੇ ਕੋਈ ਮੁੱਦਾ ਤੋ ਹੋ। ਸੂਰਜ ਨਾ ਬਣ ਸਕੇ ਦੀਵਾ ਹੀ ਸਹੀ, ਪਰ ਉਦਮ ਕਰਨਾ ਚਾਹੀਦਾ। ਸ਼੍ਰੋਮਣੀ ਕਮੇਟੀ ਮੈਂਬਰ ਨੇ ਬੀਬੀ ਮੁਖਤਿਆਰ ਕੌਰ ਜੀ, ਉਹਨਾਂ ਦਾ ਵੀ ਇੱਥੇ ਬੜਾ ਸਹਿਯੋਗ ਹੈ। ਇਹ ਭਾਈ ਗਿਆਨੀ ਨਿਰੰਜਨ ਸਿੰਘ ਹੋਣੀ, ਸਾਰੀ ਸੰਗਤ ਦਾ, ਤੁਹਾਡਾ ਸਭ ਦਾ ਬੜਾ ਧੰਨਵਾਦ। ਤੁਸੀਂ ਵੱਡਾ ਉਦਮ ਕੀਤਾ ਹੈ, ਇੱਦਾਂ ਦਾ ਸੁਭਾਗਾ ਉਦਮ ਗੁਰੂ ਸਾਹਿਬ ਗੁਰਮੁਖਾਂ ਨੂੰ ਬਖਸ਼ਦੇ ਨੇ, ਤੁਸੀਂ ਵੀ ਵਧਾਈ ਦੇ ਪਾਤਰ ਹੋ। ਕਿਉਂਕਿ ਵੈਸੇ ਮੇਰਾ ਸੁਭਾਅ ਨਹੀਂ, ਮੈਂ ਕਦੇ ਕਿਸੇ ਰਾਜਨੀਤਿਕ ਬੰਦੇ ਦਾ ਨਾਂ ਸਟੇਜ ਤੇ ਨਹੀਂ ਅਨਾਊਂਸ ਕਰਦਾ, ਪਰ ਇਹ ਇਹਨਾਂ ਦੀ ਸੇਵਾ ਕਰਕੇ, ਇਹਨਾਂ ਦਾ ਸਹਿਯੋਗ ਹੈ ਤਾਂ ਮੈਂ ਇਹਨਾਂ ਦਾ ਸਤਿਕਾਰ ਵਿੱਚ, ਕਿਉਂਕਿ ਜਿਹੜਾ ਸਤਿਕਾਰ ਯੋਗ ਹੋਵੇ ਉਹਨੂੰ ਸਤਿਕਾਰ ਗੁਰੂ ਸਾਹਿਬ ਵੀ ਦਿੰਦੇ ਰਹੇ ਨੇ ਆਪਣੇ ਸਮਿਆਂ 'ਚ। ਇਸ ਕਰਕੇ ਇਹ ਸਤਿਕਾਰ ਯੋਗ ਨੇ, ਉਦਮ ਕਰਨਾ ਹੈ ਇਲਾਕੇ ਵਿੱਚ, ਇਸੇ ਤਰ੍ਹਾਂ ਹੋਰ ਵੀ ਉਪਰਾਲੇ ਕਰੋ। ਤੁਹਾਡੇ ਨਾਲ ਲੋਕ ਤੁਰਦੇ ਨੇ, ਧਰਮ ਦੇ ਪ੍ਰਚਾਰ ਵਾਸਤੇ ਵੀ ਕਮਰ ਕੱਸੇ ਕਰੋ। ਕੱਲੇ ਹੁਣ ਵੇਖੇ ਨੇ ਆਪਾਂ ਰਾਜਨੀਤਿਕ ਬੰਦੇ, ਖਿਮਾ ਕਰਨਾ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਇਹ ਗੱਲ ਪੱਲੇ ਬੰਨੋ। ਜਿਹੜੀ ਗੱਲ ਹੈ ਉਹ ਸਾਰਿਆਂ ਵਾਸਤੇ ਨਹੀਂ ਹੈ। ਨਸ਼ਿਆਂ 'ਚ ਡੁੱਬ ਰਿਹਾ ਪੰਜਾਬ, ਬੇੜਾ ਰੁੜ ਗਿਆ, ਨੌਜਵਾਨਾਂ ਨੂੰ ਬਚਾ ਲਓ। ਸਭ 5 ਸਾਲ ਲੈਕਚਰ ਦੇਣਗੇ, ਜਦੋਂ ਇਲੈਕਸ਼ਨ ਆ ਜਾਏਗੀ ਭੁੱਕੀਆਂ ਵੰਡਣਗੇ, ਸ਼ਰਾਬਾਂ ਵੰਡਣਗੇ, ਫਿਰ 5 ਸਾਲ ਲੈਕਚਰ ਦੇਣਗੇ ਪੰਜਾਬ ਰੁੜ ਗਿਆ। ਰੋੜਿਆ ਕਿੰਨੇ ਹੈ, ਨਸ਼ੇ ਵੰਡ ਕੇ ਜਿੱਤਿਆ ਤੇ ਤੂੰ ਕੀ ਜਿੱਤਿਆ? ਉਹ ਤੂੰ ਸ਼ਰਾਬਾਂ ਪਿਆ ਕੇ ਸਰਪੰਚ ਬਣ ਜਾ ਤੇ ਆਖੇ ਮੈਂ ਬੜਾ ਵੱਡਾ ਬਣ ਗਿਆ, ਇਹ ਕਾਹਦੀ? ਤੇਰੇ ਗੁਣ ਹੋਣੇ ਚਾਹੀਦੇ ਨੇ, ਕਾਬਲੀਅਤ ਹੋਣੀ ਚਾਹੀਦੀ ਹੈ, ਕੁਆਲਿਟੀ ਚਾਹੀਦੀ ਹੈ, ਗੁਣ ਹੋਣ। ਉਹ ਕਾਹਦੇ ਹੁੰਦੇ ਨੇ ਮੰਤਰੀ, ਚਾਹੇ ਕੋਈ ਵੀ ਹੈ, ਉਹ ਸਵਾਰਨਗੇ ਕੀ ਕਿਸੇ ਦਾ? ਸੋ ਇਸ ਕਰਕੇ ਧਰਮ ਸਾਡੇ ਸਿਰ ਦਾ ਤਾਜ ਹੈ,
महाराज ने आख्या राजनीति पैर की जुत्ती है, सिखो छेवें पातशाह कहिंदे राजनीति जुत्ती है, जुत्ती बिना भी सरदा नहीं है, जुत्ती इस करके पानी पैंदी पैर च कंडियां तों बचांदी है, राजनीति नूं नाल लैके तुरो, पर है पैर की जुत्ती धर्म सिर दा ताज है। अज जुत्तियां सिरां ते चुकी फिरदे ने, धर्म इन्हां दे पैरां च रुलदा है। इन्हां ने जुत्तियां नूं ताज बना लिया है, धर्म सिर धर्म पैरां च रोल रहे ने, इसे करके साड़ी कौम पिछे नूं जा रही है। इस करके भाई धर्म नूं मुख रखो, बाकी सब गल्लां बाद विच ने। आओ गुरु वाले बनीए, सिंह सजीए, बाणी बाणे नाल बाणी बाणे दे धारनी होइए, होइयां तमाम फुल्लां दी खिमा। आप सारी संगत दा धन्नवाद, बहुत बहुत धन्नवाद जिन्हां जिन्हां ने दर्शन दिते। शुरू विच धारना पढ़ी सी, इह किरपा सतगुरु दी हुई है, आपे विच वरत रहे ने, धन गुरु ग्रंथ साहिब आपे विच वरत के सेवा ले रहे ने। असी आखी असी कुछ करन जोगे आ, नहीं, किसे च हिम्मत नहीं। ये महाराज जी किसे नु मान वडियाईयां बख्शदे ने, महाराज जिन्ना चिर इत्थे ने उन्ना चिर नहीं उठना संगते, सतगुरु अगे अगे जाणगे फिर जाणा है, बिल्कुल काल नहीं करनी, बिल्कुल काल ना करियो, महाराज जाणगे फिर। ऐसे गुर को बल बल जाइए, आप मुकुट मोह तारे जी, ऐसे गुर को बल बल जाइए, आप मुकुट मोह तारे जी, ऐसे गुर को बल बल जाइए, आप मुकुट मोह तारे जी, ऐसे गुर को बल बल जाइए, आप मुकुट मोह तारे जी, ऐसे गुर को बल बल जाइए, आप बल जाइए, आप मुकुट मोह तारे जी, ऐसे गुर को बल बल जाइए, आप मुकुट मोह तारे जी, ऐसे गुर को बल बल जाइए, आप मुकुट मोह तारे जी, ऐसे गुर को बल बल जाइए, आप मुकुट मोह तारे जी, ऐसे गुर को बल बल सारे आनंद साहब च बोलो, फिर अरदास जुड़ना।
फिर हुक्मनामे सरवण करने बाद विच जाना है। आ राह भाई हुण खाली करना पैना है सिंगो, जिहड़ी संगत ने अजे मत्था नहीं टेकिया वह मत्था टेक लैण, जिहड़े पिछे बह गए सी कई ये रस्ता हुण खाली कर दिओ। ते बेनती है गुरद्वारा परमेश्वर द्वार साहब संगरान दा दिहाड़ा हुंदा है, जिहड़ी संगत की इच्छा होवे ਉਹ ਸੰਗਰਾਂਦ ਤੇ ਹਾਜ਼ਰੀ ਭਰਿਆ ਕਰੋ। ਪਰਸੋਂ 12 ਨੂੰ 12 ਫਰਵਰੀ ਦੀ ਸੰਗਰਾਂਦ ਹੈ, ਵੱਧ ਚੜ ਕੇ ਪਹੁੰਚ ਕੇ ਉੱਥੇ ਵੀ ਦਰਸ਼ਨ ਦੇਣੇ। 14 ਮਾਰਚ ਦੀ ਸੰਗਰਾਂਦ ਦਿਨ ਦਾ ਦੀਵਾਨ ਲੱਗਣਾ ਹੈ, ਉਦੋਂ 101 ਗਰੀਬ ਬੱਚੀਆਂ ਦੀ ਛਾਦੀ ਵੀ ਲੜਕੀਆਂ ਦੀ ਰੱਖੀ ਹੈ, ਉਹਦੇ ਵਿੱਚ ਵੀ ਸ਼ਮੂਲੀਅਤ ਕਰਨਾ। ਗੱਜ ਕੇ ਹੁਣ ਬੋਲੋ ਆਨੰਦ ਸਾਹਿਬ ਵਿੱਚ, ਫਿਰ ਅਰਦਾਸ ਜੁੜਨਾ ਹੁਕਮਨਾਮੇ ਸੁਣ ਕੇ, ਫਿਰ ਆਪੋ ਆਪਣੇ ਘਰਾਂ ਨੂੰ ਜਾਣਾ ਹੈ। ਸਰਬ ਸਾਧ ਸੰਗਤ ਦਾ ਧੰਨਵਾਦ, ਮਹਾਂਪੁਰਸ਼ਾਂ ਦਾ ਧੰਨਵਾਦ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਕੋਟਾਨ ਕੋਟ ਵਾਰ ਸ਼ੁਕਰ ਹੈ ਜਿਨ੍ਹਾਂ ਨੇ ਇਹ ਸਮਾਂ ਸਾਨੂੰ ਬਖਸ਼ਿਆ। ਰਾਮ ਕਲੀ ਮਹੱਲਾ ਤੀਜਾ, ਆਨੰਦ ਕੋ ਅੰਕਾਰ ਸਤਿਗੁਰ ਪ੍ਰਸਾਦ। ਆਨੰਦ ਪਾਇਆ ਮੇਰੀ ਮਾਂ, ਸਤਿਗੁਰੂ ਮੈਂ ਪਾਇਆ, ਸਹਿਜ ਸੇਤੀ ਮਨ ਮਰੀਆਂ ਰਾਜਾਈਆਂ, ਰਾਗ ਰਤਨ ਪਰਵਾਰ ਕਮੀਆਂ, ਸ਼ਬਦ ਗਾਵਨ ਸਤਿਗੁਰੂ ਪਾਇਆ, ਮਨ ਮੇਰਿਆ ਸਾਰੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਣਾ ਹਰੇ ਸਿਫਤ ਸੁਲਾਹਾ ਤੇਰੀ, ਨਾਮ ਮਨ ਵਸਾਵੇ ਐਹਨਾਨਕ ਸੱਚੇ ਸਾਹਿਬ, ਕਿਆ ਨਹੀਂ ਘਰ ਤੇਰੇ ਸੱਚਾ, ਨਾਮ ਮੇਰਾ ਆਦੋ ਆਤਮਾ ਆਧਾਰ ਦਿਆ, ਭੁੱਖਾ ਹਰ ਸਾਂ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਬੁਝਾਈਆਂ, ਸੁਣ ਹੋ ਸੰਤੋ
ਸ਼ਬਦ ਤਰੋ ਪਿਆਰੋ ਸਾਚਾ ਪਾਵੈ ਸ਼ਬਦ ਵਾਜੇ ਕਲਾ ਵਿੱਚ ਕਰ ਤਾੜੀਆਂ ਔਰ ਕਰਮ ਪਾਇਆ ਤੁਧ ਜਨ ਕੋ ਸੇ ਨਾਮ ਹਰ ਜਿੰਨੀ ਕੰਮ ਤੇ